فوراً سامنے لسان الزاکرین مصور غم شہنشاہ بصائف ذاکر جناب علی عباس سرگانہ آپ پیٹی پٹیا ذکر محمد والے محمد بیان فرمائیں گے. حسین ابن علی رضی اللہ عنہ و برائے حجت خدا بسم اللہ الرحمن الرحیم اللہم قل ولیک الحجت ابن الحسن علیہ الصلوۃ والسلام صلواتک علیہ وعلی آبائہ فی ہذہ الساعۃ وفی کل ساعۃ من ساعۃ اللیل والنہار ولیہم وحافظہم وقائدہم وناصرہم ودلیل مینن حتا تسکنہ ورزقہ طوعاً وتمتعہ فیہا طویلا یا رب محمد وآل محمد اجل فرجہ قائم آل محمد جتنا بیٹھے ہو صلوات عبادت سمجھ کے آواز بلند تلاوت فرماؤ. صلوات پڑھنا عظیم عبادت ہے, سارے مل کے اونچی آواز نال صلوات پڑھو. نعرہ تکبیر اللہ اکبر, سارے بولو بھائی نعرہ تکبیر اللہ اکبر, نعرہ رسالت یا رسول اللہ, نعرہ رسالت یا رسول اللہ, نعرہ حیدری یا علی علیہ الصلوۃ والسلام. جنہیں جتنے بیٹھے ہو تو میں بازو بلند کر کے اونچا نعرہ حیدری یا علی علیہ الصلوۃ والسلام. حسینیت زندہ باد, حسینیت زندہ باد, یزیدیت مرد آباد, یزیدیت مرد آباد, آل محمد دشمن تے لعنت, بے شمار خاندان سیدات تے صلوات. اچھی آواز نال پڑھو. اگر ناراض نہ ہو جڑے پیچھے بیٹھے ہو مہربانی کرو اگے آوجو تاکہ جڑی خالی جگہ پئی بلا فصل دے منن والے فاصلہ چنگا نہیں ہوندا. مہربانی کرو اٹھیو درود ہی پڑھ دے ہو ایک ایک فٹ اگا ہو. اٹھیا بھائی اٹھیا, کچھ نہیں ہوتا ذاکر تو کچھ نہیں آتا. صلوات پڑھو آل محمد جاتے مرضی یہ مومنہ دیو. اجازت ذکر پاک شروع کریے. جتنے جتنے ذہن ہے عظمت قرآن ہے, ایک صلوات پڑھو میں ذکر قرآن شروع کروں. اعوذ باللہ بسم اللہ الرحمن الرحیم صلوات ماشاء اللہ لا حول ولا قوۃ الا باللہ کیوں جاوا. کوئی لمبی مجلس نہیں, چند منٹ میں ڈیک. جڑا بندہ اگر نیت کر کے آئے وطن تے بہ کے بے وطن دی غربت نو رو آوا گل اس نال لے. معصوم المسموم زہر کھا گئی. واہ واہ, بڑا امیر ہے بندہ جس بندے ہے نہیں کیتی
ਜਿਹੜੇ ਬੰਦੇ ਨੂੰ ਸਮਝ ਆਈ ਹੁੰਦੀ ਆਏ ਨਿਕਲ ਪਏ ਬਈ ਅਨਵਰ, ਜਿਹੜੇ ਬੰਦੇ ਨੂੰ ਸਮਝ ਨਹੀਂ ਆਈ ਮੈਂ ਫਿਰ ਆਦਾ ਮਸਮੋ ਮੁਕਵਾ ਦਿਨ ਜੇ ਕੋਈ ਵਾਰ ਨਹੀਂ ਦੋ ਵਾਰ ਨਹੀਂ ਤ੍ਰੈ ਵਾਰ ਨਹੀਂ ਜਵਾਨ ਬਜ਼ੁਰਗਾਂ ਕਈ ਵਾਰ ਜ਼ਹਿਰ ਮਿਲੀ ਹੱਥ ਜ਼ਖਮੀ ਹੋ ਸਦਕੇ ਵਾਹ ਉਸ ਬੰਦੇ ਦਾ ਜਲਬ ਗੁਰਬਤ ਕਰ ਲਈਏ ਜ਼ਿਆਦਾ ਗਰੀਬ ਕੋਈ ਨਹੀਂ ਅਕਬਰ ਦਾ ਤਸਾ ਬਾਬਾ ਚਲੋ ਜਿਹੜੇ ਅਲਮਾਲੇ ਦੇ ਮੁਰੀਦ ਬੈਠੇ ਹੋ ਗਰੀਬ ਉਸ ਵੇਲੇ ਹੋਇਆ ਜਿਹੜਾ ਅਜ਼ੀਮ ਤੋਂ ਲੱਥਾ ਸ਼ਾਬਾਸ ਜੈਸਾ ਫਿਰਾ ਮਕਤੂਲ ਮਜ਼ਬੂ ਹੈ ਮਿਨਾ ਲਕਫਾ ਤਸੀਆਂ ਸ਼ਾਮ ਗਰੀਬਾਂ ਦੀਆਂ ਲੁੱਟੀਆਂ ਭੈਣੀ ਦਾ ਕੱਲਾ ਫਿਰਾ ਵਾਹ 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 ਜੁੜ ਆਇਓ ਇੱਕ ਵੈਣ ਖਰਨਾ ਜਵਾਨੀ ਨਸੀਬ ਹੋਵੇ ਮੈਂ ਸਦਕੇ ਹੋ ਜਾ ਭਾਈ ਹੁਕਮ ਪੇ ਕਰਦੇ ਜੋ ਸਾਰੇ ਫਿਕਰੇ ਮਕਤੂਲ ਬਿਲਾ ਜੁਰਮ ਹਰ ਸਾਲ ਮਦੀਨੇ ਆਂਦਾ ਹੈ ਮੈਂ ਕੁਰਬਾਨ ਹੋ ਜਾਵਾਂ ਬੰਦ ਸ਼ੁਰੂ ਕੀਤਾ ਹਰ ਸਾਲ ਮਦੀਨੇ ਅਗਲੀ ਸਤਰ ਮੈਂ ਪੂਰੀ ਕਰਨੀ ਹੈ ਤੇ ਹਰ ਮੁਕਾਣੀ ਦੀ ਅੱਖ ਜਾ ਸੁਹਾ ਵੈਸੀ ਹਰ ਸਾਲ ਮਦੀਨੇ ਆਂਦਾ ਹੈ ਤੇ ਮੇਰਾ ਕਰਾਂ ਜ਼ੁਰੈਰ ਸਲਾਮ ਸਜਾਦ ਪੇ ਫਰਮੈ ਲੈਣਾ ਅਗਲੇ ਸਾਲ ਗੱਲ ਤਾਂ ਹੀ ਰੋ ਬਣਾ ਲਈਏ ਆਏ ਵਾ ਯਸਰ ਬਾਵੇ ਤੈਨੂੰ ਮਿਲਣ ਆਸਾਂ ਮਰਹਬਾ ਮਰਹਬਾ ਜਾਈਆਂ ਦੇ ਪਰਦੇ ਹੋਣੇ ਜੀ ਨੌਕਰਾਂ ਜੀ ਹਜ਼ਾਰ ਦਫ਼ਾ ਸਜਾਦ ਰੋ ਰੋ ਕੇ ਪੇ ਫਰਮੈ ਲੈਣਾ ਹਰ ਸਾਲ ਮਦੀਨੇ ਆਂਦਾ ਹੈ ਤੇ ਮੈਂ ਡਾਕਰਾਂ ਜ਼ੁਰੈ ਸਲਾਮ ਅਗਲੇ ਸਾਂ ਯਸਰ ਬਾਵੇ ਤੈਨੂੰ ਮਿਲਣ ਆਸਾਂ ਬੱਲਾ ਉਹਨੇ ਜਿੰਨਾ ਹੈ ਕੀਤੀ ਬਿਲਕੁਲ ਕੇ ਜਾਵਾ ਰੋ ਕੇ ਦਿਨ ਖੁਦ ਫਰਮਾਇਆ ਨੇ ਰੋਂਦਾ ਹੀ ਖੜਾ ਬਾਕਰ ਦਾ ਬਾਬਾ ਤੇ ਰੋ ਰੋ ਕੇ ਪਿਆ ਦਿਨ ਹਰ ਸਾਲ ਮਦੀਨੇ ਆਂਦਾ ਹੈ ਤੇ ਮੈਂ ਲੱਖ ਰਾਣ ਜ਼ੁਰੈਰ ਸਲਾਮੇ ਨਾ ਅਗਲੇ ਸਾਲ ਤੋਂ ਯਸਰ ਬਾਵੇ ਤੈਨੂੰ ਮਿਲਣ ਆਸਾਂ ਨਾ ਹੋਵੇ ਆਸ਼ਾਮ ਨਾ ਰੁੱਲਣ ਹਾਲੀ ਦੀਆਂ ਬੇਜੁਰਮ ਦੀਆਂ ਮੈਂ ਬਿਸਮਿਲ੍ਲਾ ਕਰਾਂ ਸੋਹਣਾ ਰੁਨੇ ਹੋ ਅਗਰ ਸਾਰਾਂ ਦੀ ਤਵੱਜੋ ਹੋਵੇ ਜੀ ਭਾਈ ਜਾਨ ਅੱਜ 1400 ਸਾਲ ਦੇ ਬਾਅਦ ਮੈਂ ਲਫ਼ਜ਼ ਸ਼ਾਮ ਆਖਾ ਯਾਰ ਮੁਕਾਣੀ ਦੀ ਆਏ ਨਿਕਲੀਏ ਅੱਲਾ ਜਾਣੇ ਪੁੱਪੀਆਂ ਦੇ ਨਾਲ ਕਦੀ ਉਸ ਬਾਜ਼ਾਰ ਕਦੀ ਉਸ ਬਾਜ਼ਾਰ ਜਾਂਦੀ ਪੁੱਪੀ ਹਰ ਮੋੜ ਤੇ ਆਦੀ ਆਈ ਮੋੜ ਤੇ ਜੋ ਛਾ ਆਦੀ ਆਈ ਪਰਦਾਦਾਰਾ ਅੱਬਾ ਉਸਦੀ ਭੈਣਾ ਰੇੜੀਆਂ ਦੀ ਪਰਦਾਦਾਰ ਔਖੇ ਬਾਜ਼ਾਰ ਮੈਂ ਕੁਰਬਾਨ ਹੋ ਜਾਵਾਂ ਬੰਦ ਮੈਂ ਮੁਕੰਮਲ ਕਰਨਾ ਜਿਹੜਾ ਬੰਦਾ ਡੇਦਾ ਮੇਰੇ ਵਾਲੇ ਪਾਸੇ ਪਿਆ ਗੱਲ ਉਸ ਨਾਲ ਸਜਾ ਜੋ ਆਖਾ ਹੈ ਕਿਉਂ ਆਖਾ ਹੈ ਗੱਲ ਅਗਲੀ ਔਖੀ ਹੈ ਰੋ ਰੋ ਕੇ ਪਿਆ ਦਿਨ ਇੱਕ ਹੋਜ ਦੀ ਗੱਲ ਕਰੇਂਦਾ ਹਾਂ ਤੇ ਇਹੋ ਸਮਝੇ ਖਾਸ ਖਿਆਲ ਕਿਹੜਾ ਆਵੇ ਘਿਨ ਕੇ ਚਾਦਰ
ہے چالی تو سی آلیا بلوائے مرحبا علی دیاں دیاں راضی ہوں نے سیدہ توڑیاں کوکاں قبول فرماوے بڑا سونا رونے ہو میرے دعا ہے شاہ اللہ اپنے کہیں گا میں چنہ روئے صدقے ہو جاواں لمبی مجلس نہیں جڑے بندے میرے الوید دے پین آواز توڑے تھی پہنچ ویسی میرا دل میں تھوڑا جا تعارف کرواواں جو زریر ہائی کون مدینے آیا کیویں تے مدینے والے سیدا رنگ کے ڈل آیا صرف دو چار گلاں سنو اس دے بعد ہک وین اسکلان دا وسدا نام زریر ہک دیوار ماں دے قدم چم کے پیا دے اماں اگر تیری اجازت ہووے میں مدینے ٹر جاواں فضائل دی ہک ستر سنو فضائل دے بعد ہک ستر مصیبت دی اماں میں مدینے ٹر جاں بیٹا خیر اے الہماں میرا دل لے میں نبیاں دے سلطان نبی دی قبر چماں میں سلام کر رہا ہاں ماں پیا دی بیٹا میں ہاں ضعیفہ تو ہے غریب سواری تیرے کو لے کوئی نہ چونکہ تیں خود ونجنا پیدل میں تیرے نال ٹر سکدی نہیں اگر میں ماں تین حکم دیواں تو نبیاں دے سلطان نبی دی قبر تے جا کے میرا بھی سلام کر چھڑے سیں جڑا بندہ ویدا میرے والے پاسے پیے ماں اجازت دیتی زریر ٹر پیا جنگل دا سفر ادا میں جنگل دا سفر کریندا نا جنگل دے دوسرے کنارے تے میری دید پئی ہے جڑا بندہ دے دا پیا میرے والے پاسے بھائی گل اسے نال ہے جنگل دے دوسرے کنارے تے میری دید پئی ہے ایک شہزادہ ہے جڑا چاند نالو زیادہ سونا ہے ادا قدم چہندا ہے قدم زمین چمدی ہے کچھ سفید رنگ دے پرندے ن جڑے اس شہزادے دے سر تے اپنے پراں دا سایہ بنائی آندے توجہ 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 بھائی کچھ سفید رنگ دے پرندے جڑے اس شہزادے دے سر تے اپنے پراں دا سایہ بنائی آندے نے اتے سفر مدینے دا میں بھول گیا اس شہزادے والے پاسے سفر شروع کیتا اتے بڑا حیران ہویا تساں حیران نہیں ہونا گل تے توجہ کرنی ہے تے نعرہ ہی مارنا ہے داد ہی دیونی چونکہ گل میری وڈی پیا کرے نا تساں جڑے بندے ویکھدے پئے رہو بھائی اتے سفر مدینے دا میں بھول گیا اس شہزادے والے پاسے سفر شروع کیتا حیران ہئی پریشان ہئی اتے اس ویلے میری حیرانگی ودھ گئی جڑے ویلے شہزادے میرا نام لے کے میں نے جواب دیتا مرحبا مرحبا تساں جیو بھائی سلامت رہو مل کے بھائی مل کے ہائے دری ادھے سفر مدینے نے میں بھول گیا حیرانگی ود گئی میں قربان ہو جاواں حیرانگی ود گئی ادھے میں پہلا سوال کیتے شہزادہ میرے نام تو واقف مسکرا کے ادھے اپنا پیا دے آنکھیں تیرے پیو دا دسا اے مولوانی ہر لائیں تے میں تواڑے مزاج جانا آنکھیں تیرے پیو دا دشا آجے میری حیرانگی ہور ود گئی میرے نام تو واقف میرے پیو دے نام تو واقف شہزادہ کتھوں پیان دے ہو فرمایا بیت اللہ اے پیدل سفر فرمایا بہانہ ہی تیرے نال ملاقات دا تے اچھا گل میں جڑی کردہ پیاں جنہاں میرے پہلے لفظ یاد نے کچھ سفید رنگ دے اگر پرندے جس بندے دے ذہن چننا اس بندے لطفہ سے گل دا ادھے میں ہاتھ جوڑے تے میں عرض کی تھی شہزادہ میں ڈسا یہ جڑے سفید رنگ دے پرندے تیرے پراں دا اپنا پراں دا سایہ بنائی آندے تیرے سر تے اے ڈسا اللہ دے گھر چ ٹرے بھائی انور گل اتنی باریک پیا کرے نا اگر مجمع نے سمجھ آسی تو لطفہ سی ویکھنا میرے والے پاسے بھائی توجہ ہو سی تو لطفہ سی بھائی سر چو میرے والے ویکھ بھائی میرے والے ویکھ ادے اے اللہ دے گھر چ ٹرے نا ادے حیرانگی ودھ گئی جڑے ویلے شہزادے مسکرا کے فرمایا نہیں اوتھے ہورن اگے ہورن اے ہورن اگے ہورن انتظار اس کھڑے نا سلامت رہو بھائی ہاتھ کھڑے آئے دری ہمیشہ خیر ہوں اگے اور انتظار اچ کرے حیرانگی ودی گئی سوالات ود دے گئے شہزادہ پیدل فرمایا ہاں پیدل شہزادہ میں ہاں غریب اگر میں امیر ہوں دا تو انہوں سواری لے کے دیں گے حضرت مسکرا کے فرمایا دن سواری دی میں لوڑی نہیں میں چاہواں تیرے آنکھ دے اشارے جھٹکن تو پہلے میں فرشی سواریاں بھی منگا شگدا میں عرشی سواریاں بھی منگا میں قربان ہو جا بسم اللہ کر مل کے بھائی ہائے دری حیرانگی ودی کی سوالات بس سوال قریب کرنا تے ایک وین کریے شہزادہ جنگل دا سفر ہے کوئی کھاون پیون دا سامان نظر نہیں آندا کوئی کھاون پیون بھوک لگ سکدی ہے نا بھائی پانی چاہیے کھانا چاہیے
ਮੁਸਕਰਾ ਕੇ ਫਰਮਾਉਂਦੇ ਨੇ ਅਗਰ ਤੇਰਾ ਦਿਲ ਹੋਵੇ ਤੈਨੂੰ ਖਾਣਾ ਉਹ ਖਵਾਵਾਂ ਜਿਹੜਾ ਤੈਨੂੰ ਜ਼ਿੰਦਗੀ ਚ ਨਸੀਬ ਹੀ ਨਾ ਹੋਇਆ ਹੋਵੇ। ਆਦਾ ਮੈਂ ਹੈਰਾਨ ਹੋਇਆ ਸ਼ਹਿਜ਼ਾਦਾ ਜੰਗਲ ਚ, ਫਰਮਾਇਆ ਹਾਂ ਜ਼ਰਾ ਪਿੱਛੇ ਦੇਖ। ਆਦਾ ਮੈਂ ਡਿੱਠਾ ਇੱਕ ਸੋਹਣਾ ਜਵਾਨ ਹੈ ਜਿਹੜਾ ਤੇਜ਼ ਕਦਮ ਚਾਈ ਆਂਦਾ ਹੈ। ਆਦਾ ਕਦਮ ਚੁੰਮ ਕੇ ਹੱਥ ਜੋੜ ਕੇ ਪਿਆ ਦੇ ਆਕਾ ਕਹੇ ਸ਼ਾਇਦ ਦਿਲ ਹੋਵੇ, ਆਕਾ ਕਹੇ ਸ਼ਾਇਦ ਦਿਲ ਹੋਵੇ ਤਾਂ ਮੈਂ ਹਾਜ਼ਰ ਕਰਾਂ। ਸ਼ਹਿਜ਼ਾਦੇ ਫਰਮਾਇਆ ਨਹੀਂ, ਜਿਸ ਵਕਤ ਜ਼ਰੂਰਤ ਹੋਈ ਤੈਨੂੰ ਸਦਾ ਲੈ ਸਾਂ। ਆਦਾ ਉਹ ਮੇਰੀਆਂ ਨਜ਼ਰਾਂ ਤੂੰ ਓਝਲ ਹੋਇਆ, ਮੈਂ ਕਦਮਾਂ ਤੇ ਹੱਥ ਲਏ। ਸ਼ਹਿਜ਼ਾਦਾ ਇਹ ਕੌਣ ਆਈ ਜਿਹੜਾ ਜੰਗਲ ਤੁਹਾਡੇ ਖਾਵਣ ਪੀਵਣ ਦਾ ਇੰਤਜ਼ਾਮ ਪਿਆ ਕਰਦਾ? ਮੈਂ ਆਖਰੀ ਜੁਮਲਾ ਪਿਆ ਦਾ ਬਈ, ਇਹ ਕੌਣ ਆਈ ਜਿਹੜਾ ਜੰਗਲ ਤੁਹਾਡੇ ਖਾਵਣ ਪੀਵਣ ਦਾ ਇੰਤਜ਼ਾਮ ਪਿਆ ਕਰਦੇ? ਅਲੇ ਮੁਸਕਰਾ ਕੇ ਫਰਮਾਉਂਦੇ ਨਹੀਂ ਵੀ ਸੁਝਾਤਾ ਖਿਜ਼ਰ ਨਬੀ ਹਾ ਖਿਜ਼ਰ, ਮੈਂ ਕੁਰਬਾਨ ਹੋ ਜਾਵਾਂ ਤੁਸਾਂ ਜੀਓ ਬਈ ਹਮੇਸ਼ਾ ਖੈਰ ਹੋਵੇ। ਖਿਜ਼ਰ ਨਬੀ ਹਾ, ਖਿਜ਼ਰ ਨਬੀ ਦਾ ਨਾਮ ਆਇਆ ਹੱਥ ਜੋੜ ਕੇ ਦੇ ਆਕਾ ਇਤਨਾ ਦੱਸੋ ਜਿਹਦੇ ਖਾਵਣ ਪੀਵਣ ਦਾ ਇੰਤਜ਼ਾਮ ਜੰਗਲਾਂ 'ਚ ਖਿਜ਼ਰ ਜੈਸੇ ਨਬੀ ਪੇ ਕਰਦੇ ਨੇ, ਤੁਸਾਂ ਕੌਣ ਹੋ? ਆਦਨ ਨਹੀਂ ਵੀ ਸੁਝਾਤਾ ਹੁਸੈਨ ਦੀ ਪੱਗ ਦਵਾਰ ਸ਼ਾਲੀ ਜੈਨ ਉਲਾਬੇਦੀਨ। ਮੈਂ ਬਿਸਮਿਲ੍ਲਾ ਕਰਾਂ ਬਸ ਬਈ ਨਾਲ ਲਾ ਕੇ ਮੌਲਾ ਸਜਾਦ ਬਾਦਸ਼ਾਹ ਮਦੀਨੇ, ਜਦੋਂ ਮਦੀਨੇ ਪਹੁੰਚੇ ਨਾ, ਮੈਂ ਕਰੀਬ ਤੋਂ ਸ਼ੁਰੂ ਕਰ ਲਿਆ। ਜਦੋਂ ਮਦੀਨੇ ਪਹੁੰਚੇ ਇਮਾਮ ਫਰਮਾਇਆ ਜ਼ੁਰੈਰ ਭੁੱਖ ਲੱਗੀ ਹੈ। ਅਦਾ ਹਾਂ ਮੌਲਾ ਕਾਫੀ ਸਫ਼ਰ ਕੀਤਾ ਭੁੱਖ ਲੱਗ ਗਈ ਹੈ। ਇਮਾਮ ਫਰਮਾਇਆ ਅੱਛਾ ਮੇਰੇ ਹੱਥ ਦੁਆ, ਅੱਜ ਦਾ ਖਾਣਾ ਮੈਂ ਸਜਾਦ ਤੇਰੇ ਰਲੇ ਖਾਸਾਂ। ਆਪਣੇ ਆਪ ਨੂੰ ਇਤਨਾ ਕੁ ਬਦਲੇ ਵਕਤ ਦਾ ਇਮਾਮ ਤੇਰੇ ਇੰਤਜ਼ਾਰ ਚ ਹੋਏ। ਜ਼ੁਰੈਰ ਹੱਥ ਦੁਆਵਣ ਲੱਗਾ, ਇਮਾਮ ਦੀ ਦੀਦ ਪਈ ਅੰਗਲਾਂ ਤੇ ਛਾਲੇ। ਹੁਸੈਨੀ ਸਾਹਿਬ ਅੰਗਲਾਂ ਤੇ ਛਾਲੇ ਡਿੱਠੇ ਨਾ ਮੌਲਾ ਸਜਾਦ, ਰੋ ਕੇ ਪਏ ਦਿਨ ਜ਼ੁਰੈਰ ਤੇਰੀਆਂ ਅੰਗਲਾਂ ਤੇ ਛਾਲੇ। ਅਲੇ ਹਾਂ ਮੌਲਾ ਤੁਹਾਨੂੰ ਮੰਨਦਾ ਨਾ ਤੇ ਰਿਜ਼ਕੇ ਹਲਾਲ ਕਮੈਨਾ, ਬੰਦਾ ਤੁਹਾਨੂੰ ਮੰਨੇ ਹਰਾਮ ਖਾਵੇ ਵਾ ਤੁਹਾਡੇ ਮੰਨਣ ਦਾ ਕੋਈ ਫਾਇਦਾ ਨਹੀਂ। ਮੌਲਾ ਮਜ਼ਦੂਰੀ ਕਰਦਾ, ਇੱਕ ਤਾਜਰ ਉਸ ਕੋਲ ਮਜ਼ਦੂਰੀ ਕਰਦਾ, ਇਮਾਮ ਕਾਇਨਾਤ ਦਾ ਇਮਾਮ ਹੈ ਤੇ ਮੌਲਾ ਉਹ ਸਮਾਨ ਵਜ਼ਨੀ ਹੈ ਚਾਇਆ ਹੱਥਾਂ ਤੇ ਛਾਲੇ ਪੈ ਗਏ। ਇਮਾਮ ਦੀ ਢਾਹ ਨਿਕਲੀ, ਫਰਮਾਇਆ ਅੱਛਾ ਬਹੁਤ ਬੜਾ ਤਾਜਰ ਹੈ? ਅਦੇ ਹਾਂ ਮੌਲਾ ਬਹੁਤ ਬੜਾ ਤਾਜਰ ਹੈ। ਇਮਾਮ ਰੁਨੇ ਤੇ ਰੋ ਕੇ ਫਰਮਾਇੰਦੇ ਜੇ ਅੱਲਾ ਤੈਨੂੰ ਉਸ ਨਾਲ ਵੱਡਾ ਅੱਛਾ ਬਣਾਵੇ। ਅਦੇ ਮੌਲਾ ਤੁਹਾਡੀ ਜ਼ੁਬਾਨ ਵਿੱਚ ਨਿਕਲ ਗਿਆ ਮੈਂ ਬਣ ਗਿਆ, ਲੇਕਿਨ ਮੌਲਾ ਦਿਰਮ ਦਿਨਾਰ ਪੈਸਾ ਚਾਹੀਦਾ ਤਜਾਰਤ ਵਾਸਤੇ। ਮੌਲਾ ਨੇ ਚੰਦ ਦਿਰਮ ਕੱਢ ਕੇ ਆਪਣੀ ਜੇਬ ਵਿੱਚੋਂ ਐਂ ਜ਼ੁਰੈਰ ਦੇ ਹੱਥਾਂ 'ਤੇ ਰੱਖੇ, ਲੈ ਜ਼ੁਰੈਰ ਵੰਝ ਕੇ ਤਜਾਰਤ ਕਰ ਔਰ ਖਿਆਲ ਰੱਖੇ ਮਾਲ ਬੜਾ ਪਾ ਕੇ ਇਸ ਨੂੰ ਸੱਜਾ ਦੇ ਹੱਥ ਲੱਗੇ ਹੋਏ। ਮੈਂ ਸਦਕੇ ਹੋ ਜਾਵਾਂ, ਮੈਂ ਸਦਕੇ ਹੋ ਜਾਵਾਂ, ਇਤਨੀ ਵੱਡੀ ਦੁਆ ਹੈ। ਵਤਨ ਤੇ ਟੁਰ ਗਿਆ, ਬਣ ਗਿਆ ਬਹੁਤ ਬੜਾ ਤਾਜਰ, ਫਿਰ ਹਰ ਸਾਲ ਮਦੀਨੇ ਆਵਿਆ, ਸ਼ਹਿਦਾਂ ਦਾ ਹੱਕ ਦੇਵਿਆ, ਸ਼ਹਿਦਾਂ ਦਾ ਖੁਮਸ ਦੇਵਿਆ। ਗੈਰਤਮੰਦਾਂ ਜ਼ਿਕਰ ਦੀ ਅਜ਼ਮਤ ਦੀ ਕਸ਼ਮ, ਸਨ 60 ਹਿਜਰੀ 'ਚ ਇਸ ਕੋਲ ਇਤਨਾ ਮਾਲ ਜਮ੍ਹਾਂ ਹੋ ਗਿਆ, ਨੌਕਰਾਂ ਨੂੰ ਅਦੇ ਮਾਲ ਇੱਥੇ ਨਹੀਂ ਵਿਕਣਾ, ਕੋਈ ਮਸ਼ਵਰਾ ਕੋਈ ਸਲਾਹ ਉਹਨਾਂ ਕੇ ਸ਼ਹਿਰ ਬਸ਼ਹਿਰ ਤਜਾਰਤ ਕਰ ਲਈਏ। ਅਦੇ ਹਾਂ ਠੀਕ ਹੈ ਮੈਂ ਵੀ ਤੁਹਾਡੇ ਨਾਲ ਚਲਸਾ। ਮੁਲਵਾਣੀ ਵਾਲੇ ਮਦੀਨੇ ਦੇ ਬਾਹਰੋਂ ਆ ਕੇ ਸਾਰਾ ਸਮਾਨ ਮੁੱਕ ਗਿਆ, ਨੌਕਰਾਂ ਨਾਲ ਤੁਸਾਂ ਘਰ ਵੱਲ ਵੰਜੋ, ਮੈਂ ਕੁਝ ਦੀਆਂ ਦੇ ਬਾਅਦ ਅਸਾਂ ਉਹਨਾਂ ਕਿਹਾ ਤੁਸਾਂ ਕਿਨ ਵਹਿੰਦੇ ਹੋ? ਅਦੇ ਮੈਂ ਵਹਿੰਦਾ ਪਈ ਹਾਂ ਮਦੀਨੇ, ਖੈਰੇ ਐਂਜ ਹੱਥ ਬਣ ਕੇ ਆਦੇ ਪਈ ਹੈ, ਗੱਲ ਤੁਹਾਡੇ ਨਾਲ ਕਰਦਾ ਪਈ ਹਾਂ ਔਰ ਖਿਆਲ ਰੱਖੇ ਤੁਸਾਂ ਵੀ ਅਮਲ ਕਰੇ, ਅਗਰ ਚਾਹੁੰਦੇ ਹੋ ਨਾ ਰਿਜ਼ਕ ਪਾਕ ਹੋਵੇ ਪਾਕਾਂ ਦਾ ਹਿੱਸਾ ਦਿੱਤਾ ਕਰੋ। ਮੈਂ ਮਦੀਨੇ ਵਹਿੰਦਾ ਪਈ ਹਾਂ ਆਪਣਾ ਰਿਜ਼ਕ ਪਾਕ ਕਰਾਵਾਂ। ਗੈਰਤਮੰਦਾਂ ਮਦੀਨੇ ਆਇਆ, 7 ਦਿਨ ਰਿਹਾ ਮਹਿਮਾਨ, 8ਵੇਂ ਦੀ ਵੰਜਣ ਲੱਗਾ। ਇਮਾਮ ਫਰਮਾਇਆ ਘਰਾਂ ਵਾਲੇ ਘਰਾਂ ਤੁਰ ਵੈਂਦੇ ਨੇ, 3 ਦਿਨ ਹੋਰ ਰਹਿ ਪਓ, ਜਿਹੜੇ ਬੰਦੇ ਦੀ ਤਵੱਜੋ ਮੇਰੇ ਵਾਲੇ ਪਾਸੇ 3 ਦਿਨ ਹੋਰ ਰਹਿ ਪਓ। ਅਦਾ ਮੌਲਾ ਅੱਛਾ ਰਹਿਣਾ ਵੱਧ 3 ਦਿਨ ਰਿਹਾ, 10 ਦੀਵਾਰਾਂ ਗੁਜ਼ਰੀਆਂ, ਅੱਗੇ ਜਿੱਦਾਂ ਹੀ ਆਉਂਦਾ ਸੀ ਨਾ ਰੋਜ਼ਾ ਰਸੂਲ ਤੱਕ, ਮੌਲਾ ਸਜਾਦ ਬਾਦਸ਼ਾਹ ਬਈ ਅਨਵਰ ਨਾਲ ਆਉਂਦੇ ਹਨ, ਅੱਜ ਕਦਮਾਂ ਨੂੰ ਝੁਕਿਆ ਅਤੇ ਮੌਲਾ ਇੰਝ ਹਾਂ ਦੇ ਨਾਲ ਲਾਇਆ ਤੇ ਫਰਮਾਇਆ ਇੱਥੇ ਨਹੀਂ, ਅੱਜ ਦਿੱਲੀ ਮੈਂ ਤੇਰੇ ਨਾਲ ਦੂਰ ਤੱਕ ਸਫ਼ਰ ਕਰਾਂ। ਜਿੰਨਾ ਬੰਦਿਆਂ ਗੱਲ ਸਮਝ ਲਈਏ ਉਹਨਾਂ ਦੀ ਆਏ ਨਿਕਲ ਪਈਏ, ਅੱਜ ਦੂਰ ਤੱਕ। ਅਦੇ ਮੌਲਾ ਇਤਨੀ ਗਰਮੀ, ਇਮਾਮ ਫਰਮਾਇਆ ਅੱਜ ਦਿਲ ਹੀ ਵੇ, ਮਦੀਨੇ ਦੇ ਕਾਫੀ ਬਾਹਰੋਂ ਆ ਕੇ ਗੈਰਤਮੰਦਾਂ ਕਦਮਾਂ ਨੂੰ ਝੁਕਿਆ ਤੇ ਇਮਾਮ ਫਰਮਾਇਆ ਦੋ ਗੱਲਾਂ ਮੇਰੀਆਂ ਸੁਣ ਵੱਤ ਟੁਰ ਜਾਵੇ। ਅਦੇ ਮੌਲਾ ਹੁਕਮ, ਇਮਾਮ ਫਰਮਾਇਆ ਇੱਕ ਗੱਲ ਦਾ ਖਿਆਲ ਰੱਖੇ, ਸਫ਼ਰਾਂ 'ਚ ਪਾਣੀ ਮੁੱਕ ਵੈਂਦੇ ਨੇ। ਮੈਂ ਤਾਂ ਨਹੀਂ ਜਾਣਦਾ ਤੇਰਾ ਕਿਵੇਂ ਦਾ ਮਿਜ਼ਾਜ ਹੈ, ਮੈਂ ਬਿਸਮਿਲ੍ਲਾ ਕਰਾਂ, ਸਫ਼ਰਾਂ 'ਚ ਪਾਣੀ ਮੁੱਕ ਵੈਂਦੇ ਨੇ, ਕੋਈ ਮਸ਼ਕੀ ਦਾ ਪਾਣੀ ਦਾ ਜਾਨਵਰ ਨੂੰ ਜ਼ਿਆਦਾ ਤਕਲੀਫ਼ ਨਾ ਦੇਵੇਂ। ਅੱਛਾ ਮੌਲਾ ਬਿਹਤਰ, ਗੈਰਤਮੰਦ ਘਰ ਮੇਰੇ ਸਲਾਮ ਆਖੇ, ਮੌਲਾ ਬਿਹਤਰ। ਬਸ ਬਈ ਗੱਲਾਂ ਸੁਣ ਕੇ ਆਪਣੇ ਘੋੜੇ 'ਤੇ ਸਵਾਰ ਹੋਇਆ, ਅਜਾ ਚੰਦ ਕਦਮ ਚਾਹਿਆ ਇਸ ਆਪਣੇ ਆਪ ਨੂੰ ਆਦਾ ਜ਼ਿੰਦਗੀ ਦਾ ਕੋਈ ਪੱਤਾ ਹੈ? ਜ਼ਰਾ ਪਿੱਛਾ ਵੇਖ ਨਾ, ਮੌਲਾ ਟੁਰਦੇ ਪਏ ਉਸ ਕੰਡ ਵੇਖ ਲੈ ਸੀ ਨਾ, ਤੇਰਾ ਹਜ ਮੁਕੰਮਲ ਹੋਵੇ ਸੀ।
سر چاؤ جڑا بندہ رون آیا بیٹھا تیرا حج مکمل ہوئے سی پیچھے ڈٹھے سنا امام دی اکھن ہیں ساون دے بدل ہیں امامہ کھول کے گالی چایا دھراک ڈٹھے اس گھوڑے تو قدم چوم کہتا ہے تو سارو وہ میں گھر بنیا امام پر میں نے رننا اس واسطے ہر سال جو آنا ہے آدھا مولا کشے مانگ لو اس سال پوچھے نہیں تو ٹر پی ہیں لفظ آکھن جڑے رون آئے بیٹھے ہو مولا ڈر گیا جو تو آڈی دعا نال بنیا تاجر متا تو سا ناراض ہو جو ساڈی وجہ تو بخت لگا سی سانو نوابی بھی کہندا ہے قدم چوم کہندا ہے مولا حکم کرو امام فرماندے ہیں اج میں سجاد منگ لو لفظ میں آ گیا بھائی لفظ میں آ گیا سجاد تے منگن کو جوڑ آئی آج میں سجاد مانگ لاں غیرت مند میں بسم اللہ کراں آج میں سجاد مانگ لاں این قدم چوم کے دا مولا حکم کرو امام فرمائندے نے اور کئی شہنا لے آویں پھار پویں تا اگلے سال چالی چادر مرحبا مرحبا ایویں حق بندا اے بے ماتم سونا لگدا اے جڑے جوان ہو اگلے سال چالی چادراں قدم چوم کے دے مولا اگلے سال کیوں ہنے پورے مدینے دیاں چادراں لے کے تواڈے بوئے تے غیرت منداں گل اگلی اوکھی اے جڑے ویلے اکھس نہ ہونے پورے مدینے دیاں چادراں لے کے تواڈے بوئے تے امام دی ڈھا نکلی ہاں اللہ کہہ دین ہن نہیں لوڑ اگلے سال مرحبا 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 جائیں علی دی راضی ہم نے لوڑ اگلے سال ہو سی اللہ اچھا مولا پھر یمن تو بنویشاں امام فرماندے ہیں جتھوں مرضی بنوا ایک گل دا خیال رکھیں چادراں او بنواویں جڑیاں پردے دار اوتھے کریں دیاں اد مولا میں چادر بڑھوا کے لے آشا مدینے دے لوگ اکثر نوکر کو چادر لے آئے لفظ آکھاں امام فرمائے مدینے نہ لے آویں مدینے نہ لے آویں اد مولا کیوں مدینے نہ لے آئے امام فرمائے میں مدینے ہونا کوئی نہیں اللہ مولا تو شانا ہو سو وڈے سردار ہو سن چادر دے سو نوکر دا آج پھر بھی بورا امام فرمائے بابے اور کوئی نہیں ہونا اچھا مولا بے شک بابے اور نہ ہوشن وڈے سردار ہی نہ ہوشن میں پردے دار نہ لے اسا میں چادراں دے کے اندر بھیج دے ساں ویکھنا چاہنا کیڑا بندہ عبادت کرن آیا کیڑا بندہ شخصیت پرست دے میں چادراں دے کے اندر بھیج دے ساں نوکر دا حج پھر بھی پورا اس لے وین کر کے دے نہ روا تیریاں سہنی بھی کوئی نہیں ہونا میں قربان ہو جاواں جنہ ہے کی دی جڑے ویلے اکھنا تیریاں سہنی بھی کوئی نہیں ہونا اس لے وین کر کے پیا دے مولا ہک دیو چادراں نہ لے آویں اکلادیاں نہیں ہونا تشا نہیں ہونا مولا دساو میں چادرہ کتھے لے آواں امام ہاں اللہ کہہ دین تو نہ آویں میں شام آسا میں اسکلا مرحبا مرحبا ماتم سونا لگ دے بھئی میں بسم اللہ کراں میں اسکلان آسا لفظ اسکلان آیا میں قربان ہو جاواں میں اسکلان آسا ادے پرانا نوکر ایک گل کرنی ہے امام ادن حکم کر ادے مولا حکم کوئی نہیں منت یوئے جے اسکلان آونا ہی نا وقت کنیزاں بھی نال لے کے نہ آویں آقا اٹھے لوگ شراب پیندے نے بدماشاں دی بھیڑ ہوندی ہے شرابیاں دے مجمے میں قربان ہو جاواں با پنج ربیع الاول دا وعدہ مولا سجاد کیتا بس وین کراں میں تے اتنا ڈرا نا وس پیا نوکر اجڑ گئے سردار جنہ ہے نہیں کیتی وسدار یا زریر اجڑ گیا سجاد 28 رجب وطن چھٹ گیا 11 محرم کڑیاں پا کے ساری گل چھوڑ دیتی بھائی کڑیاں پا کے جنہ ہے نہیں کیتی میں آکھے نا کڑیاں پا کے کڑیاں انہاں ہتھاں چاہن جنہ ہتھاں دے سامنے قرآن دے ورکے فضا تبدیل کر دیئے پنج ربیع الاول اسکلان دا شہر اپنے مسلے تے بیٹھا زریر نوکر کول آیا ادھے نیتا داوے نا میرے پیر بڑا سونا قرآن پڑھ دین ادھے ہاں اندھے جاکھنا لی کیڑی گا لے میرے پیر پڑھ دی بڑا سونا ادھے نہیں ہیک کاری میں ڈٹھا ہے لفظ یوں دے روڑ واسطے لفظ یوں دے جیڑا تیرے پیران تو منزل ودھائی آن دے جھنک دے کہ دے کیویں ہو سکدا ہے کوئی اکبر دے بابے تو سونا قرآن پڑھ سکدا ہے ادھے بے شک تیرے پیر پڑھ دے ہوشن مگر نرم جاتے بے کے ٹھنڈا پانی پی کے آلہ موجزہ ویک جڑا کاری میں ڈٹھا ہے نرم جات نہیں ٹھنڈا پانی نہیں قرآن لاندہ پڑھ دائے نوکن ذات آلہ ایڈا سونا قرآن پڑھ دائے پکھی آوائے تو روکو ہیں دل ماوا دیا جھولیاں تو کھیر پین دے مرحبا
ਮਰਹਬਾ ਮਰਹਬਾ ਤਿਆਰੀ ਕਰਨਾ ਮੈਂ ਇੱਕ ਵੈਣ ਕਰ ਅਲੇ ਕਿੱਥੇ ਕਰੀ ਅਲੇ ਹੁਣੇ ਬਾਜ਼ਾਰ ਚ ਕੁਰਾਨ ਪੜਦਾ ਛੋੜਾ ਅਲੇ ਚੁੱਲ ਮੇਰੇ ਨਾਲ ਮੈਂ ਕਾਰੀ ਵਿਖਾ ਟੁਰੇ ਸੁਰੇਰ ਗੁਲਾਮ ਨਾਲ ਟੁਰ ਪੀਏ ਹੋਏ ਸਿਲਾਕੇ ਅਲੇ ਜਿਹੜਾ ਬਾਜ਼ਾਰ ਛਾਇਆ ਅਲੇ ਕਿੱਥੇ ਉਹ ਕਾਰੀ ਜਿਹੜਾ ਕੁਰਾਨ ਆਉਂਦਾ ਪੜਦਾ ਅਲੇ ਹੁਣੇ ਤਾਈ ਥਾਈਆਂ ਲਜਣ ਕਿਨ ਗਿਆ ਸੁਰੇਰਾ ਤੇ ਝੂਠ ਬੋਲੀ ਅਲੇ ਮੈਨੂੰ ਤੇਰੀ ਕਸਮ ਹੈ ਕਿਹੜੀ ਲੋੜ ਆਈ ਮੈਨੂੰ ਤੇਰੇ ਨਾਲ ਝੂਠ ਬੋਲਣ ਦੀ ਰੋਵਣ ਵਾਲਿਓ ਨਾਲੋ ਇੱਕ ਸਿਪਾਹੀ ਗੁਜ਼ਰਿਆ ਆਉਂਦੇ ਮੋਢੇ ਤੇ ਹੱਥ ਰੱਖਾ ਚ ਮੁੱਕ ਗਈ ਤਮੀਦ ਜਿਹੜੇ ਪਿੰਨਣ ਆਏ ਬੈਠੇ ਵਹਿਣ ਕਰਕੇ ਪਿਆ ਦਾ ਦੱਸਾਂ ਕੋਈ ਕਾਰੀ ਡਿੱਠਈ ਆ ਜਿਹੜਾ ਕੁਰਾਨ ਵਧਾ ਪੜਦਾ ਹਾਲੇ ਮੈਂ ਡਿੱਠਾ ਹੁਣੇ ਦਰਬਾਰ ਦਾਖਲ ਹੋਇਆ ਸਰ ਜਾਵੇ ਆ ਦਰਬਾਰ ਦਾ ਨਾਮ ਆਇਆ ਜ਼ੁਰੈਰ ਦੌੜਿਆ ਦਰਬਾਰ ਦੇ ਬੂਹੇ ਤੇ ਆਇਆ ਉਹਨੂੰ ਹਾਕਮ ਦੀ ਦੀਦ ਪੈ ਗਈ ਹੈ ਜ਼ਾਲਮ ਨੂੰ ਪਤਾ ਆਈ ਜੋ ਹਾਲੇ ਮੁਹੰਮਦ ਮੰਨਣ ਵਾਲੇ ਆਸਾਸ ਕੇ ਪਿਆ ਦਾ ਸੁਰੇਰ ਆ ਬੜਾ ਚੰਗੇ ਵੇਲੇ ਆਇਆ ਆ ਮੈਂ ਤੈਨੂੰ ਕੈਦੀ ਵੇਖਾਂ ਮਰਹਬਾ ਮਰਨਾ ਵੈਸੇ ਬਈ ਆ ਮੈਂ ਤੈਨੂੰ ਕੈਦੀ ਵਿਖਾਵਾਂ ਰੋਂਦੇ ਕਿਉਂ ਹੈ ਰੋਵਣ ਵਾਲਿਓ ਸੁਰੇਰ ਕੁਰਸੀ ਤੇ ਬੈਠਾ ਅਲੀ ਦੀਆਂ ਨੂੰਹਾਂ ਤੇ ਧੀਆਂ ਨੰਗੇ ਸਾਰ ਦੀਵਾਰਾਂ ਦੇ ਨਾਲ ਫਿਜ਼ਾ ਦੀ ਕਣ ਤੇ ਅਲੀ ਦੀ ਵੱਡੀ ਧੀ ਦਾ ਮੱਥਾ ਅਲੀ ਦੀ ਵੱਡੀ ਧੀ ਦੀ ਕਣ ਤੇ ਬੇ ਔਲਾਦ ਧੀ ਦਾ ਮੱਥਾ ਉਹਦੀ ਕਣ ਤੇ ਉਹ ਮਲਕਾ ਦਾ ਮੱਥਾ ਜਿਹੜੀ ਫਿਰਾਵਾਂ ਦੀ ਨਗਰੀ ਛੋੜ ਜਿਹੜੀ ਹਰੀ ਤੇ ਆਦੀ ਹੈ ਮੱਲਾਂ ਮੈਂ ਉਜੜੀ ਦੇ ਬਚੜੇ ਸ਼ਰਮਾਵੇਂ ਨਹੀਂ ਸ਼ਰਮਾਵੇਂ ਨਹੀਂ ਮੈਂ ਇੱਕ ਵੇਣ ਕਰਨਾ ਰੋਵਣ ਵਾਲਿਓ ਇਸ ਅੰਦਾਜ਼ ਦੇ ਨਾਲ ਮੁਰਸ਼ਦਾਦੀਆਂ ਖੜੀਆਂ ਜਾਂ ਛੋਟੀ ਸੈਣ ਫਿਰਾ ਉਹਦੇ ਨੇੜੇ ਆਈ ਹੱਥ ਵੱਧ ਕੇ ਪਈਆਂ ਦੀ ਵਸਜਾਂ ਮੈਨੂੰ ਛੇ ਮੰਜ਼ਿਲਾਂ ਪਹਿਲਿਆ ਦਾਇਆ ਭੈਣ ਸਕਲਾਨ ਆਵਣ ਡੇ ਉੱਥੇ ਮੇਰੇ ਮੰਨਣ ਵਾਲਾ ਰਾਂਦਾ ਉਹਦੇ ਘਰੋਂ ਮੈਂ ਤੈਨੂੰ ਠੰਡਾ ਪਾਣੀ ਪਿਲਾ ਸਾਂ ਹੱਥ ਵੱਧ ਕੇ ਆਦੀ ਵਸਜਾਂ ਉਹਦੇ ਪਾਣੀ ਨਾ ਮੰਗਦੀ ਮਿਲਤ ਅਗਰ ਬੰਦਾ ਮੌਜੂਦ ਆਦੀ ਉਹਨੂੰ ਆਖ ਇਜਾਜ਼ਤ ਲੈ ਦੇਵੇ ਮੈਂ ਬਹਿ ਵਜਾ ਆਦੀ ਵੇ ਸਜਾਦ ਮੇਰੀਆਂ ਤਲੀਆਂ ਮਾਤਮ ਮਰਹਬਾ ਮਰਹਬਾ ਜੀ ਨੌਕਰਾਂ ਜੀ ਮੈਂ ਹਜ਼ਾਰ ਦਫ਼ਾ ਕਸੀਦਾ ਦਾ ਨੌਕਰ ਆਦੀ ਇਜਾਜ਼ਤ ਲੈ ਦੇ ਮੈਂ ਘੋੜਿਆਂ ਨਾਲ ਭਜਦੀ ਰਹੀ ਹਾਂ ਰੋਵਣ ਵਾਲਿਓ ਜਾਂ ਭੈਣ ਫਿਰਾ ਦੀ ਗੱਲ ਹੀ ਮੁੱਕੀ ਕੋਈ ਨਹੀਂ ਜਾਂ ਮੁਅੱਜ਼ਨ ਆਖੇ ਅੱਲਾਹੁ ਅਕਬਰ ਮੁਅੱਜ਼ਨ ਅਜ਼ਾਨ ਦਿੰਦਾ ਹੈ ਬਾਕਰ ਦਾ ਬਾਬਾ ਸੁਣਦਾ ਰਹੀ ਹੈ ਅੱਜ ਜਿਹੜੇ ਵੇਲੇ ਮੁਅੱਜ਼ਨ ਆਖੇ ਅਸ਼ਹਾਦੁ ਅੱਲਾ ਮੁਹੰਮਦ ਰਸੂਲੁੱਲਾ ਉਸ ਵੇਲੇ ਸਜਾ ਦੀ ਰਾਹ ਨਿਕਲ ਗਈ ਹੈ ਮਦੀਨੇ ਦੇ ਮੂੰਹ ਕਰਕੇ ਦਿਨ ਨਾਨਾ ਦੀਨ ਬਚ ਗਏ ਧੀਆਂ ਰੁਲ ਗਈ ਅਲ ਲਵੇਖ ਧੀਆਂ ਬਾਜ਼ਾ ਮਰਹਬਾ ਮਰਹਬਾ ਇਵੇਂ ਹੱਕ ਬਣਦਾ ਬਈ ਇਵੇਂ ਹੱਕ ਬਣਦਾ ਕਰਬਲਾ ਬਣ ਗਈ ਮਜਲਿਸ ਸੈਦਾਂ ਦਾ ਰੂਹ ਮੌਜੂਦ ਹੈ ਸੈਯਦਾਦਾ ਰੋਵਣ ਵਾਲਿਓ ਇਹ ਗੱਲਾਂ ਪਈਆਂ ਹੁੰਦੀਆਂ ਇਹਨੂੰ ਸੁਰੇਰ ਦੇ ਕੰਨਾਂ ਤੇ ਸਜਾਓ ਦੇ ਲਫ਼ਜ਼ ਆਏ ਅਕਲ ਮਾਰ ਕੇ ਤੇ ਮਜਾਲਾ ਸ਼ਾਲ ਮੈਂ ਭੁੱਲਦਾ ਆ ਕੁਰਸੀ ਛੋੜੀ ਇਸ ਟੁਰੇ ਸਜਾਓ ਦੇ ਪਾਸੇ ਆ ਕੇ ਮਦ ਕਿਤੇ ਵੈਨ ਅਦੇ ਹੂੰ ਕੈਦੀ ਦੋ ਵੈਨ ਅਦੇ ਥਾਈ ਬੈ ਮੈਡਾ ਕੈਦੀਏ ਹਰ ਬੰਦੇ ਨਹੀਂ ਸਮਝੀ ਗੱਲ ਹਰ ਬੰਦੇ ਨਹੀਂ ਸਮਝੀ ਗੱਲ ਅਦਾ ਹੀ ਥਾਈ ਬੈ ਮੈਂ ਰੱਖੇ ਦੀਏ ਉਹਦੀ ਜ਼ਰੂਰਤ ਮੈਂ ਬੁਲਾਵਾਂ ਤੇਰੀ ਆ ਕੇ ਗੱਲ ਨਾ ਸੁਣੇ ਆ ਜਿਹਨਾਂ ਕਦੇ ਕਹਿੰਦਾ ਕੁੱਤਿਆਂ ਜ਼ਬਾਨ ਬੰਦ ਕਰ ਅਦਾ ਉਹਨੂੰ ਸਜਾਵਾਂ ਜਿਹਦੀ ਆਵਾਜ਼ ਸਜਾ ਦੇ ਨਾਲ ਅਦਾ ਮੇਰਾ ਲਸ਼ਾਲ ਮੇਰਾ ਚੌਥਾ ਇਮਾਮ ਨਾ ਹੋਵੇ ਆ ਭਾਈ ਜਾਨ ਰੋਵਣ ਵਾਲਿਓ ਸਾਹਮਣੇ ਆਖਿਆ ਦੇ ਕੈਦੀ ਲਫ਼ਜ਼ ਮੈਂ ਆ ਗਈਆਂ ਲਫ਼ਜ਼ ਮੈਂ ਆ ਗਈਆਂ ਸ਼ਾਇਦ ਅਲੈ ਹਰ ਕੋਈ ਆਖੇ ਕੋ ਤੂੰ ਨਾ ਅਲੈ ਕਿੱਥੋਂ ਦਾ ਵਸਦਾ ਹੈ ਸ਼ਾਇਦ ਅਲੈ ਮਦੀਨਾ ਮੁਹੰਮਦ ਅਲੈ ਮਦੀਨੇ ਦਾ ਜੋ ਵਸਦਾ ਹੈ ਮਹੱਲਾ ਖੇੜੇ ਸ਼ਾਇਦ ਅਲੈ ਬਲ ਵਾਸ਼ਮ ਅਲੈ ਮਹੱਲਾ ਰੋਣਾ ਹੀ ਤਾਂ ਮੈਂ ਤੋ ਦੇਖ ਉਸ ਲਵੈਣ ਕਰਕੇ ਅਲੈ ਮੈਂ ਦਸਾ ਤੇਰਾ ਨਾਮ ਕਿਆ ਹੋਏ ਹੋਏ ਇਸ ਇਲਾਕੇ ਵਾਲੇ ਨਾਮ ਦਾ ਲਫ਼ਜ਼ ਆਇਆ ਸੱਜਾ ਉਹਦੇ ਵੈਣ ਬੁਲਾਉਣ ਦੋ ਰੋ ਰੋ ਕੇ ਪਿਆ ਦੇ ਨਾਮ ਨਹੀਂ ਜਲਦੀ ਕਰੋ ਚਾਲੀ ਚਾਦਰਾਂ ਲਏ ਚਾਦਰਾਂ ਦਾ ਨਾਮ ਆਇਆ ਸੱਜਾ ਉਹਦੇ ਕਦਮਾਂ ਤੇ ਜਾਣ ਪੀ ਹੈ ਰੋ ਰੋ ਕੇ ਦੇ ਤੂੰ ਜੋ ਚਾਦਰਾਂ ਮੰਗਦਾ ਹੈ ਤੂੰ ਕੋਈ ਸਜਾ ਦੇ ਸੱਜਾ ਦਾ ਗੱਲ ਲਾ ਠਾਰ ਫਿਰ
ਮਰਹਬਾ ਮਰਹਬਾ ਆ ਜਿਹੜੇ ਬੰਦੇ ਹਜ਼ਾਰੋ ਆ ਜਿਹੜੇ ਬੰਦੇ ਹਲਕੇ ਦੇ ਮਾਤਮੀਆਂ ਜਿਹੜਾ ਪਤਾ ਲੱਗਾ ਜੋ ਸਜਾਉਦ ਉਹ ਉੱਜੜ ਕੇ ਬਾਜ਼ਾਰ ਦਰਬਾਰ ਆ ਗਈ ਆ ਕਦਮ ਚੁੰਮ ਕੇ ਦੇ ਮੌਲਾ ਦੇ ਸਾਰ ਰਾਤ ਕਿਉਂ ਵਧਾਰੋ ਨੇ ਹੌਸਲੇ ਪਾਕਰ ਦੇ ਬਾਬੇ ਦੀ ਰਾਤ ਵੱਧ ਪਈ ਰੋ ਰੋ ਕੇ ਪਿਆ ਡਿੱਠੀ ਮਾਂ ਠੁਰਦੀ ਉਹ ਬੇਗੈਰਤਾਂ ਵਿੱਚ ਆ ਗਈਆਂ ਅੱਖੀਆਂ ਰੰਗ ਆ ਬਦਲਾਏ ਡਿੱਠੇ ਪਿਓ ਦੇ ਸਾਥ